ਜਸ ਪੰਜਾਬੀ ਦੇਖਦੇ ਹੋ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਹਾਡਾ ਸਵਾਗਤ ਪ੍ਰੋਗਰਾਮ ਅੱਜ ਦਾ ਮੁੱਦਾ ਦੇ ਵਿੱਚ। ਮੈਂ ਤੁਹਾਡੀ ਹੋਸਟ ਆਸ਼ਮਿਤਾ। ਸਾਰਿਆਂ ਨੂੰ ਇਸ ਸ਼ਾਮ ਦੇ ਪ੍ਰੋਗਰਾਮ ਦੇ ਵਿੱਚ ਇੱਕ ਵਾਰੀ ਫਿਰ ਨਿੱਘਾ ਸਵਾਗਤ। What an exciting week it's been! I hope ਉਮੀਦ ਕਰਦੀ ਹਾਂ ਕਿ ਤੁਸੀਂ ਇਸ ਟਿਊਜ਼ਡੇ ਨੂੰ ਜੋ ਡਿਬੇਟ ਹੋਈ ਸੀ the only debate that might take place between now candidate Kamala Harris versus candidate former President Donald Trump is ਮੁਲਕ ਦੇ next presidential election ਦੇ ਲਈ। ਇਹ ਡਿਬੇਟ ਦੇ ਵਿੱਚ ਅਸੀਂ ਕੁਝ ਚੀਜ਼ਾਂ ਉਹ ਵੇਖੀਆਂ ਜੋ ਐਕਸਪੈਕਟਡ ਸੀ, ਕੁਝ ਚੀਜ਼ਾਂ ਇਹ ਵੇਖੀਆਂ ਜੋ ਕੰਪਲੀਟਲੀ ਅਨਐਕਸਪੈਕਟਡ ਸੀ, ਬਟ ਮੋਸਟ ਇੰਪੋਰਟੈਂਟ ਇਸ ਡਿਬੇਟ ਦੇ ਵਿੱਚ ਇਹ ਇੱਕ ਚੀਜ਼ ਤੈਅ ਹੋ ਗਈ ਕਿ ਕਮਲਾ ਹੈਰਿਸ ਡੋਨਲਡ ਟਰੰਪ ਅੱਗੇ ਡਟ ਕੇ ਖੜ ਸਕਦੀ ਹੈ, ਡਟ ਕੇ ਲੜ ਸਕਦੀ ਹੈ ਅਤੇ ਡਟ ਕੇ ਆਪਣੇ ਪੁਆਇੰਟਸ ਪੋਲਿਸੀਜ਼ ਨੂੰ ਡਿਫੈਂਡ ਕਰ ਸਕਦੀ ਹੈ। ਸੋ ਮਚ ਸੋ ਦੈਟ ਡੋਨਲਡ ਟਰੰਪ ਨੂੰ ਡਿਫੈਂਸਿਵ ਦੇ ਵਿੱਚ ਪਾਤਾ। ਸੋ ਲੈਟਸ ਲੁੱਕ ਐਟ ਸਮ ਆਫ ਦੀ ਪੋਸਟ ਡਿਬੇਟ ਜੋ ਨਿਊਜ਼ ਹੈਡਲਾਈਨਸ ਇਸ ਇਵੈਂਟ ਨੂੰ ਲੈ ਕੇ ਸੁਣਨ ਨੂੰ ਮਿਲ ਰਹੀਆਂ। Of course, the biggest one being ਕਿ ਇਹ debate ਵਾਈਸ ਪ੍ਰੈਜ਼ੀਡੈਂਟ ਹੈਰਿਸ ਲਈ ਬਹੁਤ ਇੱਕ ਇੰਪੋਰਟੈਂਟ ਮੌਕਾ ਸੀਗਾ ਉਨ ਵੋਟਰਸ ਨੂੰ ਇਹ ਦੱਸਣ ਦਾ ਜੋ ਵੋਟਰਸ ਨਾ ਡੈਮੋਕ੍ਰੈਟ ਹਨ ਨਾ ਰਿਪਬਲਿਕਨ ਹਨ, ਅਨਡਿਸਾਈਡਡ ਸਵਿੰਗ ਵੋਟਰਸ, ਇੰਡੀਪੈਂਡੈਂਟ ਵੋਟਰਸ, ਉਹਨਾਂ ਨੂੰ ਇਹ ਦੱਸਣ ਦਾ ਕਿ ਕਮਲਾ ਹੈਰਿਸ ਜੋ ਬਾਈਡਨ ਤੋਂ ਕਿਸ ਤਰ੍ਹਾਂ ਵੱਖਰੀ ਹੈ, ਕਿ ਕਮਲਾ ਹੈਰਿਸ ਡੋਨਲਡ ਟਰੰਪ ਤੋਂ ਕਿਸ ਤਰ੍ਹਾਂ ਵੱਖਰੀ ਹੈ। ਐਂਡ ਅਕ੍ਰੋਸ ਦ ਬੋਰਡ ਇਹ ਕੰਸੈਂਸਸ ਹੈਗਾ ਦੈਟ ਸ਼ੀ ਡਿਡ ਜਸਟ ਦੈਟ। ਐਂਡ ਨਾ ਕਿ ਸਿਰਫ ਵਾਈਸ ਪ੍ਰੈਜ਼ੀਡੈਂਟ ਹੈਰਿਸ ਨੇ ਆਪਣੇ ਆਪ ਨੂੰ ਡਿਫਾਈਨ ਕੀਤਾ, ਬਟ ਇੱਕ ਐਕਸਪਰਟ ਤਰੀਕੇ ਦੇ ਨਾਲ ਮੁਲਕ ਨੂੰ ਇਹ ਵੀ ਦੱਸਿਆ ਕਿ ਡੋਨਲਡ ਟਰੰਪ ਕੌਣ ਹੈ। ਇਨਫੈਕਟ 67 million people tuned in to watch this debate. That's 14 million more than the last one ਜੋ ਕਿ ਡੋਨਲਡ ਟਰੰਪ ਅਤੇ ਜੋ ਬਾਈਡਨ ਦੇ ਵਿੱਚੋਂ ਹੋਈ ਸੀ back in June. It was one of the highest rated presidential debates of all time. 67 million people. ਹੋਰ ਹੈਡਲਾਈਨ ਸਾਨੂੰ ਦੱਸਦੀਆਂ ਕਿ ਕਿਸ ਤਰ੍ਹਾਂ ਅਗਰ ਤੁਸੀਂ objectively, and there are ways to measure this, ਇਹ ਦੇਖੋ ਕਿ ਡਿਬੇਟ ਦੇ ਵਿੱਚ ਕੌਣ ਹਾਰਿਆ ਕੌਣ ਜਿੱਤਿਆ। once again ਜ਼ਿਆਦਾ ਤੋਂ ਜ਼ਿਆਦਾ ਲੋਕੀ ਭਾਵੇਂ ਉਹ ਪੋਲੀਟਿਕਲੀ ਨਾਨ ਪਾਰਟੀਜ਼ਨ ਹੈਗੇ ਜਾਂ ਪਾਰਟੀਜ਼ਨ ਇਹੀ ਕਹਿ ਰਹੇ ਹਨ that ਕਮਲਾ ਹੈਰਿਸ ਕਾਫੀ single-handedly ਕਾਫੀ ਈਜ਼ੀਲੀ ਇਸ ਡਿਬੇਟ ਦੀ ਕਲੀਅਰ ਵਿਨਰ ਕਹਿਲਾਈ ਜਾ ਰਹੀ ਹੈ। And why? Well, because she was able to put Donald Trump on the defensive. In fact, ਇਹ ਸਿਰਫ ਉਹ ਲਫ਼ਜ਼ਾਂ ਦੇ ਨਾਲ ਨਹੀਂ, ਉਨ ਜਵਾਬਾਂ ਦੇ ਨਾਲ ਨਹੀਂ, ਉਨ ਸਵਾਲਾਂ ਦੇ ਨਾਲ ਨਹੀਂ ਅਸੀਂ ਵੇਖਿਆ, but body language too. Donald Trump ਦੀ body language versus Kamala Harris's body language. In fact, ਅਗਰ ਅਸੀਂ ਹੋਰ ਹੈਡਲਾਈਨਸ ਦੇਖਦੇ ਹਾਂ, you know, ਇਹ ਵੀ ਸਾਨੂੰ ਸੁਣਨ ਨੂੰ ਮਿਲ ਰਿਹਾ ਹੈ ਕਿ ਕਿਸ ਤਰ੍ਹਾਂ ABC that moderated and hosted the debate, ਉਹਨਾਂ ਨੂੰ ਵੀ ਡੋਨਲਡ ਟਰੰਪ ਨੂੰ ਫੈਕਟ ਚੈੱਕ ਕਰਨਾ ਪਿਆ, ਰਾਈਟ? ਬਿਕੋਜ਼ ਇੰਨੇ ਵੱਡੇ ਲੈਵਲ ਦੇ ਝੂਠ, ਅਨਟਰੂਥਸ ਡੋਨਲਡ ਟਰੰਪ ਕਹਿ ਰਿਹਾ ਸੀ, specifically like the one you can see on the screen about abortions taking place after the baby is born. I mean, first of all, ਅਗਰ ਤੁਸੀਂ ਇਸ ਸਟੇਟਮੈਂਟ ਨੂੰ ਉੱਦਾਂ ਹੀ ਇਹਦੇ ਬਾਰੇ 2 ਮਿੰਟ ਰੁਕ ਕੇ ਸੋਚੋ ਕਿ ਅਗਰ ਬੱਚਾ ਪੈਦਾ ਹੋ ਗਿਆ ਉਹਨੂੰ ਤੁਸੀਂ ਅਬੋਰਟ ਕਿਸ ਤਰ੍ਹਾਂ ਕਰ ਸਕਦੇ ਹੋ, ਸਭ ਤੋਂ ਪਹਿਲਾਂ ਤਾਂ ਉਹੀ ਗਲਤ ਹੈ। ਦੂਜੀ ਚੀਜ਼, ਕੋਈ ਵੀ ਇੱਕ ਸਿਨੈਰੀਓ ਨਹੀਂ ਹੈਗਾ, ਕੋਈ ਇੱਕ ਐਵੀਡੈਂਸ, ਕੋਈ ਇੱਕ ਸਟੋਰੀ, ਇੱਕ ਮਤਲਬ ਸਬੂਤ ਦਾ ਇੱਕ ਛੋਟਾ ਜਿਹਾ ਟੁਕੜਾ ਵੀ ਨਹੀਂ ਹੈਗਾ ਜੋ ਸਾਨੂੰ ਇਹ ਦੱਸਦਾ ਹੈ ਕਿ ਇਸ ਮੁਲਕ ਦੇ ਵਿੱਚ ਬੱਚੇ ਦੇ ਪੈਦਾ ਹੋਣ ਤੋਂ ਬਾਅਦ, ਹੈਲਦੀ ਬੱਚੇ ਦੇ ਪੈਦਾ ਹੋਣ ਤੋਂ ਬਾਅਦ ਉਹਨੂੰ ਐਗਜ਼ੀਕਿਊਟ ਕੀਤਾ ਜਾ ਰਿਹਾ ਹਸਪਤਾਲਾਂ ਦੇ ਵਿੱਚ ਲਿਬਰਲ ਪੋਲਿਸੀਜ਼ ਕਰਕੇ ਜਾਂ ਕਿਸੇ ਵੀ ਕਾਰਨ ਕਰਕੇ। I mean, that simply is not true. It's not happening in the United States. And ਜਦੋਂ ਡੋਨਲਡ ਟਰੰਪ ਨੇ ਇਹ ਚੀਜ਼ ਬਾਰ-ਬਾਰ ਕਹੀ, ਇਹ ਕਹਿਣ ਦੀ ਕੋਸ਼ਿਸ਼ ਕੀਤੀ ਕਿ ਡੈਮੋਕ੍ਰੈਟਸ ਕਰਕੇ ਬੱਚਿਆਂ ਦੇ ਪੈਦਾ ਹੋਣ ਤੋਂ ਬਾਅਦ ਉਹਨਾਂ ਨੂੰ ਹਸਪਤਾਲਾਂ ਦੇ ਵਿੱਚ ਮਾਰਿਆ ਜਾ ਰਿਹਾ, that's when the moderator said that's simply not true.
ਇੰਨੇ ਵੱਡੇ ਪਲੇਟਫਾਰਮ ਤੇ ਇੰਨੇ ਲੋਕਾਂ ਅੱਗੇ ਤੁਸੀਂ ਖੜ ਕੇ ਇਹੋ ਜਿਹੀ ਚੀਜ਼ਾਂ ਨਹੀਂ ਕਹਿ ਸਕਦੇ without being fact checked. And of course that drew some scrutiny ਕਿ ਉਹ ABC ਤਾਂ ਵਿਕਿਆ ਹੋਇਆ, ABC ਤਾਂ ਕਮਲਾ ਹੈਰਿਸ ਦੇ ਸਾਈਡ ਲੈ ਰਿਹਾ ਸੀ. I mean not really. This is a fact. ਇਹ ਸਾਡੇ ਪੱਤਰਕਾਰਾਂ ਦਾ ਇੱਕ ਤੁਸੀਂ ਕਹਿ ਲਓ ਸਭ ਤੋਂ ਵੱਡੀ ਜ਼ਿੰਮੇਵਾਰੀ ਹੈਗੀ, ਕੋਈ ਸਾਡੇ ਮੰਚ ਤੇ ਬਹਿ ਕੇ ਇਹੋ ਜਿਹਾ ਝੂਠ ਲੋਕਾਂ ਨੂੰ ਕਹਿਣ ਦੀ ਕੋਸ਼ਿਸ਼ ਕਰੇ, ਸਾਡੀ ਜ਼ਿੰਮੇਵਾਰੀ ਬਣਦੀ ਹੈ ਉਹਨਾਂ ਨੂੰ ਨਾ ਕਿ ਸਿਰਫ ਟੋਕਣਾ, ਉਹਨਾਂ ਨੂੰ ਰੋਕਣਾ ਤੇ ਸਹੀ ਚੀਜ਼ ਲੋਕਾਂ ਅੱਗੇ ਕਹਿਣੀ. And ABC did just that. If we look at more headlines, once again, ਇਹ ਵੀ ਕਿਹਾ ਜਾ ਰਿਹਾ ਹੈ that Kamala Harris, the prosecutor, ਜੋ ਉਹਨਾਂ ਦੀ background ਸੀਗੀ before she became a senator and then vice president, ਉਹਨਾਂ ਨੇ ਕਿੰਨੇ ਐਕਸਪਰਟ ਤਰੀਕੇ ਦੇ ਨਾਲ ਕੁਝ ਟਰੈਪਸ ਸੈੱਟ ਕੀਤੇ, ਬੇਟ ਕੀਤਾ ਡੋਨਲਡ ਟਰੰਪ ਨੂੰ, ਐਂਡ ਡੋਨਲਡ ਟਰੰਪ ਬਾਰ-ਬਾਰ ਉਹਨਾਂ ਟਰੈਪਸ ਲਈ fall ਕਰ ਰਿਹਾ ਸੀ. I mean the biggest one being offending his ego, right? ਜਿੱਥੇ ABC ਕਮਲਾ ਹੈਰਿਸ ਨੂੰ ਇਮੀਗ੍ਰੇਸ਼ਨ ਬਾਰੇ ਪੁੱਛ ਰਹੀ ਹੈ, ਜੋ ਸਾਨੂੰ ਪਤਾ ਹੈ ਇਸ ਵੇਲੇ ਡੈਮੋਕ੍ਰੈਟਿਕ ਪਾਰਟੀ ਦੀ ਇੱਕ ਵੀਕਨੈਸ ਹੈਗੀ, ਉੱਥੇ ਕਮਲਾ ਹੈਰਿਸ ਦਾ ਜਵਾਬ ਡੋਨਲਡ ਟਰੰਪ ਦੀ ਰੈਲੀ ਸਾਈਜ਼ ਨੂੰ ਲੈ ਕੇ ਉੱਤੇ ਅਟੈਕ ਕਰਦਾ. ਐਂਡ what does Donald Trump do? Instead of taking the opportunity to talk about the immigration faults of Joe Biden's administration, Donald Trump ਇਹ ਕਹਿ ਰਿਹਾ ਕਿ ਨਹੀਂ ਮੇਰੀ ਤਾਂ ਰੈਲੀਜ਼ ਦੇ ਵਿੱਚ ਬਹੁਤ ਲੋਕੀ ਆਉਂਦੇ ਹਨ, ਕੋਈ ਨਹੀਂ ਨੱਠਦਾ, ਕੋਈ ਨਹੀਂ ਬੋਰ ਹੋ ਰਿਹਾ, ਮੇਰੀ ਤਾਂ ਸਭ ਤੋਂ ਵੱਡੀ ਰੈਲੀਜ਼ ਹੈਗੀ ਆ. I mean the fact that ਇਹ ਇੰਡੀਵਿਜੂਅਲ ਆਪ ਦੀ ਈਗੋ ਨੂੰ ਇੱਕ ਪਾਸੇ ਰੱਖ ਕੇ ਇੱਕ ਡਿਬੇਟ ਦੇ ਵਿੱਚ ਸਵਾਲ ਜਵਾਬ ਦਾ ਇੱਕ normal exchange ਨਹੀਂ ਕਰ ਸਕਦਾ ਸੀ should tell you a lot about maybe his emotional capacity to be president. But anyways, and ਜਿਸ ਤਰ੍ਹਾਂ ਮੈਂ ਤੁਹਾਨੂੰ body language ਦੀ ਗੱਲ ਕਰ ਰਹੀ ਸੀ, you know, it's kind of become internet ਤਾਂ ਹਰ ਇੱਕ ਚੀਜ਼ ਨੂੰ meme ਬਣਾਇਆ ਜਾਂਦਾ, ਅੱਜ ਕੱਲ੍ਹ viral photo ਬਣਾਇਆ ਜਾਂਦਾ ਹੈ, but ਕਮਲਾ ਹੈਰਿਸ ਦੀ ਜੋ body language, facial expression ਸੀਗੇ, ਜੋ reactions, ਜਿਸ ਤਰ੍ਹਾਂ ਡੋਨਲਡ ਟਰੰਪ ਬਾਰ-ਬਾਰ ਗਲਤ ਚੀਜ਼ਾਂ ਕਹਿ ਰਿਹਾ ਸੀ, ਜਿਸ ਤਰ੍ਹਾਂ ਬੱਚਿਆਂ ਦੀ ਐਗਜ਼ੀਕਿਊਸ਼ਨ ਐਂਡ ਕੁੱਤੇ ਬਿੱਲੀਆਂ ਨੂੰ ਖਾਧਾ ਜਾ ਰਿਹਾ ਮਾਈਗ੍ਰੈਂਟਸ ਵੱਲੋਂ ਓਹਾਇਓ ਦੇ ਵਿੱਚ. I mean crazy stuff. And this is how her face was. And you know, ਕਹਿੰਦੇ ਨਾ ਕਦੀ ਕਵਾਰ ਤੁਹਾਡੇ ਇੱਕ ਚਿਹਰੇ ਦੇ ਐਕਸਪ੍ਰੈਸ਼ਨ ਤੋਂ ਹੀ ਕਿੰਨੀ ਚੀਜ਼ਾਂ ਤੁਸੀਂ ਕਹਿ ਦਿੰਦੇ ਹੋ. She didn't have to say anything. 67 million people, viewers, were watching her react to Donald Trump. ਉਸੇ ਤਰ੍ਹਾਂ ਜਿਸ ਤਰ੍ਹਾਂ ਸ਼ਾਇਦ ਅਗਰ ਕੋਈ ਸਾਡੇ ਡਿਨਰ ਟੇਬਲ ਤੇ ਬਹਿ ਕੇ ਇਹੋ ਜਿਹੀ ਗਲਤ ਗੱਲਾਂ ਕਰਦਾ, ਸਾਡਾ ਵੀ ਇਹੀ ਰਿਐਕਸ਼ਨ ਹੁੰਦਾ. Anyways, you know, ਇਹ ਜੋ ਕ੍ਰਿਟਿਸਿਜ਼ਮਸ ਹੈਗੀਆਂ ਡੋਨਲਡ ਟਰੰਪ ਦੀ ਡਿਬੇਟ ਪਰਫਾਰਮੈਂਸ ਨੂੰ ਲੈ ਕੇ, ਉਹ ਸਿਰਫ ਡੈਮੋਕ੍ਰੈਟਿਕ ਪਾਰਟੀ ਅਤੇ ਲਿਬਰਲ ਪ੍ਰੋਗਰੈਸਿਵ ਸਾਈਡ ਤੋਂ ਨਹੀਂ ਸੁਣਨ ਨੂੰ ਮਿਲ ਰਹੀ. ਇਨਫੈਕਟ ਰਿਪਬਲਿਕਨਸ ਖਾਸ ਕਰਕੇ ਕਾਂਗਰਸ ਦੇ ਵਿੱਚ ਵੀ ਇਸ ਡਿਬੇਟ ਪਰਫਾਰਮੈਂਸ ਨੂੰ ਕੋਈ ਚੰਗੀ ਤਰ੍ਹਾਂ ਨਹੀਂ ਵੇਖ ਰਹੇ, ਵਿਰੋਧ ਕਰ ਰਹੇ ਇਹਦਾ. ਐਂਡ ਦੇ ਆਰ ਡਿਸਅਪੁਆਇੰਟਡ ਕਿ ਡੋਨਲਡ ਟਰੰਪ ਦੇ ਕੋਲ ਕਿੰਨੀ ਓਪਰਚੁਨਿਟੀਜ਼ ਸੀਗੀਆਂ ਇਸ ਡਿਬੇਟ ਦੇ ਵਿੱਚ ਕਮਲਾ ਹੈਰਿਸ ਨੂੰ, ਡੈਮੋਕ੍ਰੈਟਿਕ ਪਾਰਟੀ ਨੂੰ ਥੱਲੇ ਡਿਗਾਉਣ ਦਾ, ਐਂਡ ਹੀ ਸਿੰਪਲੀ ਡਿਡ ਨਾਟ ਟੇਕ them. I mean it's funny, you know, ਕਿ ਡੋਨਲਡ ਟਰੰਪ ਵੱਲੋਂ ਅਗਰ ਤੁਸੀਂ ਕਮੈਂਟਸ ਦੇਖੋ ਸੋਸ਼ਲ ਮੀਡੀਆ ਤੇ, ਉਹਨਾਂ ਦੇ ਡਾਇਰੈਕਟ ਐਲਾਈਜ਼ ਵੱਲੋਂ ਉਹ ਕਹਿ ਰਹੇ ਹਨ publicly that oh yeah the debate went great, he won the debate, but privately ਕੁਝ ਹੋਰ ਸੁਣਨ ਨੂੰ ਮਿਲ ਰਿਹਾ ਹੈ. In fact just today it was announced that Donald Trump doesn't want another debate. And usually ਇਹ ਇਸ ਮੁਲਕ ਦੇ ਪੋਲੀਟੀਕਲ ਜੋ ਸਟ੍ਰੈਟਜੀ ਅਗਰ ਤੁਸੀਂ ਵੇਖੋ, you know, ਡਿਬੇਟ ਉਹੀ ਮਨਾ ਕਰਦਾ ਹੈ ਜਿਹਨੂੰ ਡਿਬੇਟ ਤੋਂ ਕੋਈ ਨੁਕਸਾਨ ਹੋਇਆ ਹੋਏ. Well, that tells us a lot. But that doesn't mean ਕਿ ਕਮਲਾ ਹੈਰਿਸ ਇਹ ਇਲੈਕਸ਼ਨ ਜਿੱਤ ਗਈ ਹੈ. In fact, ਇਸ ਡਿਬੇਟ ਦੇ ਸਕਸੈਸ ਤੋਂ ਬਾਅਦ and the amount of money that was raised in the 24 hours immediately after the debate, something like $70 million, 24 ਘੰਟਿਆਂ ਦੇ ਵਿੱਚ ਡਿਬੇਟ ਤੋਂ ਬਾਅਦ, ਉਸ ਤੋਂ ਬਾਵਜੂਦ ਸਾਰਿਆਂ ਨੂੰ ਇਹ ਚੀਜ਼ ਦਾ ਇੱਕ ਤੁਸੀਂ ਕਹਿ ਲਓ ਬਿਲਕੁਲ ਅੰਦਾਜ਼ਾ ਹੈ, ਬਿਲਕੁਲ ਕੌਨਫੀਡੈਂਸ ਇੱਕ ਚੀਜ਼ ਦੇ ਵਿੱਚ ਹੈਗਾ ਕਿ ਇਹ ਰੇਸ ਬਹੁਤ ਕਲੋਜ਼ ਹੈ, ਬਹੁਤ ਬਰੀਕੀ ਦੀ ਮਾਰਜਨ ਦੇ ਨਾਲ ਇਹ ਰੇਸ ਜਿੱਤੀ ਜਾਊਗੀ. ਐਂਡ ਕਮਲਾ ਹੈਰਿਸ ਦੇ ਤੁਸੀਂ ਕਹਿ ਲਓ ਪਲੇਟ ਦੇ ਵਿੱਚ ਹਾਲੇ ਬਹੁਤ ਕੰਮ ਬਾਕੀ ਹੈ. ਇਨਫੈਕਟ ਇਹ ਵੀ ਕਿਹਾ ਜਾ ਰਿਹਾ ਹੈ ਦੈਟ ਡੈਮੋਕ੍ਰੈਟਸ
अपने कैंडिडेट दे नाल खुश सीगे, रिपब्लिकन्स जो हार्डकोर ट्रंप सपोर्टर्स हैं वो खुश हैं, जो विच दे सपोर्टर्स इंडिपेंडेंस अनडिसाइडेड वोटर्स स्विंग वोटर्स उन्हां दे लई सूई इन्नी ज़्यादा कोई मूव नहीं कीती. And so Kamala Harris, while she did good, she passed the test, so to speak, she still has a lot of work to do. एक एरिया दे विच अगर असी डिबेट दे होर टॉपिक्स नूं वेखीए, इमिग्रेशन तो हट के फोकस करन दी कोशिश कीती मॉडरेटर्स वल्लों, it was the economy. In fact, economy ਨੂੰ ਲੈ ਕੇ ਕਮਲਾ ਹੈਰਿਸ ਨੇ ਡੋਨਲਡ ਟਰੰਪ ਨੂੰ ਉਹਨਾਂ ਦੇ ਟੈਰਿਫਸ ਦੇ ਆਲੇ ਦੁਆਲੇ ਜੁੜੇ ਹੋਏ ਕਮੈਂਟਸ, ਪਾਲਿਸੀ ਪਲਾਨਸ ਨੂੰ ਲੈ ਕੇ ਕਾਫੀ ਅਟੈਕਸ ਕੀਤੇ. ਐਂਡ ਆਫ ਕੋਰਸ ਡੋਨਲਡ ਟਰੰਪ ਟ੍ਰਾਈਡ ਟੂ ਡਿਫੈਂਡ ਹਿਮਸੈਲਫ. ਜੋ ਚੀਜ਼ਾਂ ਡਿਬੇਟ ਦੇ ਵਿੱਚ ਇਕੋਨਮੀ ਨੂੰ ਲੈ ਕੇ ਕਹੀਆਂ ਗਈਆਂ, ਆਈ ਵਾਂਟ ਟੂ ਬ੍ਰੇਕ ਦੋਜ਼ ਡਾਊਨ ਫॉर ਯੂ. ਸੋ ਬਿਫੋਰ ਵੀ ਡੂ ਦੈਟ ਥੋ, ਯੂ ਨੋ, ਇਹ ਅਸੀਂ ਸਾਰੀ ਗੱਲਾਂ ਕਰ ਰਹੇ ਹਾਂ, ਇਲੈਕਸ਼ਨ ਦੀ ਗੱਲਾਂ ਕਰ ਰਹੇ ਹਾਂ, ਇਹ ਸਾਰੀ ਡਿਸਕਸ਼ਨਸ ਦਾ ਕੋਈ ਫਾਇਦਾ ਨਹੀਂ ਅਗਰ ਤੁਸੀਂ ਇਲੈਕਸ਼ਨ ਦੇ ਵਿੱਚ ਹਿੱਸਾ ਨਹੀਂ ਲੈ ਰਹੇ. ਐਂਡ ਆਫ ਕੋਰਸ ਅਗਰ ਤੁਸੀਂ ਇੱਥੇ ਵੋਟ ਕਰ ਸਕਦੇ ਹੋ, ਹੋਰ ਵੀ ਉਹ ਚੀਜ਼ ਇੰਪੋਰਟੈਂਟ ਹੈ. ਵੋਟ ਨਹੀਂ ਵੀ ਕਰ ਸਕਦੇ ਤਦ ਵੀ ਤੁਸੀਂ ਵੋਲੰਟੀਅਰ ਕਰਕੇ ਯੂ ਨੋ ਹੋਰ ਤਰੀਕਿਆਂ ਦੇ ਨਾਲ ਹਿੱਸਾ ਲੈ ਸਕਦੇ ਹੋ. ਬਟ ਮੈਂ ਤੁਹਾਨੂੰ ਖਾਸ ਕਰਕੇ ਉਹਨਾਂ ਦੇ ਲਈ ਜੋ ਵੋਟ ਕਰ ਸਕਦੇ ਹਨ, ਇੱਥੇ ਦੇ ਅਮਰੀਕਨ ਸਿਟੀਜ਼ਨਸ ਹੈਗੇ, ਉਹਨਾਂ ਲਈ ਕਾਫੀ ਇੰਪੋਰਟੈਂਟ ਜਾਣਕਾਰੀ ਸ਼ੇਅਰ ਕਰਨਾ ਚਾਹੁੰਦੀ ਹਾਂ. ਵੋਟਰ ਰਜਿਸਟ੍ਰੇਸ਼ਨ, ਡੈਡਲਾਈਨਸ, ਐਂਡ ਕਿਸ ਤਰ੍ਹਾਂ ਅਗਰ ਤੁਹਾਨੂੰ ਇਸ ਪੱਖੋਂ ਹੈਲਪ ਚਾਹੀਦੀ ਹੈ, ਕੀ ਰਿਸੋਰਸਿਸ ਤੁਹਾਡੇ ਵੱਲ ਅਵੇਲੇਬਲ ਹੈਗੇ. ਸੋ ਅਸੀਂ ਆਫ ਕੋਰਸ ਡਿਬੇਟ ਦੀ ਸਾਰੀ ਅਪਡੇਟਸ ਤੁਹਾਨੂੰ ਦੇ ਕੇ ਹਟੇ ਹਾਂ ਹੁਣੇ, ਬਟ ਆਈ ਵਾਂਟ ਟੂ ਟਾਕ ਅਬਾਊਟ ਸਮਥਿੰਗ ਰੀਅਲੀ ਇੰਪੋਰਟੈਂਟ. ਅਸੀਂ ਭਾਵੇਂ ਜਿੰਨੀ ਮਰਜ਼ੀ ਡਿਬੇਟ ਦੀ ਗੱਲ ਕਰ ਲਈਏ, ਇਕੋਨਮੀ ਦੀ ਗੱਲ ਕਰ ਲਈਏ, ਕੈਂਡੀਡੇਟਸ ਦੀ ਗੱਲ ਕਰ ਲਈਏ, ਨਨ ਆਫ ਇਟ ਮੈਟਰਸ ਜਦ ਤੱਕ ਤੁਸੀਂ ਇਨਵੋਲਵ ਨਹੀਂ ਹੁੰਦੇ ਇਸ ਮੁਲਕ ਦੇ ਇਲੈਕਟੋਰਲ ਪ੍ਰੋਸੈਸ ਦੇ ਵਿੱਚ. ਆਫ ਕੋਰਸ ਹਰੇਕ ਦਾ ਇਮੀਗ੍ਰੇਸ਼ਨ ਸਟੈਟਸ ਵੱਖਰਾ ਹੁੰਦਾ ਹੈ. ਸੋ ਖਾਸ ਕਰਕੇ ਉਹ ਸਾਡੇ ਦਰਸ਼ਕ ਜੋ ਕਿ ਇੱਥੇ ਸਿਟੀਜ਼ਨਸ ਹਨ, ਜੋ ਕਿ ਵੋਟ ਕਾਸਟ ਕਰ ਸਕਦੇ ਹੈ, ਇਹ ਮੈਸੇਜ ਹੁਣ ਤੁਹਾਡੇ ਲਈ ਹੈ. ਇਸ ਇਲੈਕਸ਼ਨ ਦੇ ਵਿੱਚ ਹਿੱਸਾ ਲੈਣ ਲਈ ਸਭ ਤੋਂ ਇੰਪੋਰਟੈਂਟ ਚੀਜ਼ ਤੁਹਾਨੂੰ ਇਸ ਵੇਲੇ ਕਰਨ ਦੀ ਲੋੜ ਹੈਗੀ, ਆਪ ਦੇ ਵੋਟਰ ਰਜਿਸਟ੍ਰੇਸ਼ਨ ਬਾਰੇ ਚੈੱਕ ਕਰਨ ਦੀ ਲੋੜ ਹੈ. ਉਹ ਡੇਟਸ, ਤਰੀਕਾਂ ਛੇਤੀ ਨੇੜੇ ਆ ਰਹੀਆਂ ਜਿਹਦੇ ਵਿੱਚ ਤੁਹਾਡੀ ਰਜਿਸਟ੍ਰੇਸ਼ਨ ਸ਼ਾਇਦ ਇਲੈਕਸ਼ਨ ਲਈ ਨਾ ਹੋ ਪਾਏ. ਸੋ ਮੇਕ ਸ਼ੋਰ, ਡਿਪੈਂਡਿੰਗ ਤੁਸੀਂ ਜਿਸ ਵੀ ਸਟੇਟ ਦੇ ਵਿੱਚ ਰਹਿੰਦੇ ਹੋ, ਉਸ ਸਟੇਟ ਦੇ ਮੁਤਾਬਿਕ ਤੁਸੀਂ ਆਪ ਦੀ ਡੇਟਸ ਚੈੱਕ ਕਰੋ. ਇਨਫੈਕਟ ਜਿੱਥੇ ਤੱਕ ਵੋਟਰ ਰਜਿਸਟ੍ਰੇਸ਼ਨ ਦੀ ਗੱਲ ਆਉਂਦੀ ਹੈ, ਤਾਂ ਕਿ ਤੁਸੀਂ ਇਸ ਨਵੰਬਰ ਦੇ ਇੰਨੇ ਇੰਪੋਰਟੈਂਟ, ਇੰਨੇ ਇਤਿਹਾਸਿਕ ਇਲੈਕਸ਼ਨ ਦੇ ਵਿੱਚ ਹਿੱਸਾ ਲੈ ਸਕੋ, ਸਾਡੀ ਕਮਿਊਨਿਟੀ ਦੇ ਵਿੱਚ ਕਾਫੀ ਤੁਸੀਂ ਕਹਿ ਲਓ ਮੋਬਿਲਾਈਜੇਸ਼ਨ ਹੋ ਰਹੀ ਹੈ. ਕਾਫੀ ਅਸੀਂ ਦੇਖ ਰਹੇ ਹਾਂ ਕਿ ਕਮਿਊਨਿਟੀ ਆਰਗੇਨਾਈਜੇਸ਼ਨਸ ਵੱਲੋਂ ਐਕਸ਼ਨ ਲਿੱਤਾ ਜਾ ਰਿਹਾ ਤਾਂ ਕਿ ਸਾਡੀ ਕਮਿਊਨਿਟੀ ਇਸ ਇਲੈਕਸ਼ਨ ਦੇ ਵਿੱਚ ਵੱਡੇ ਲੈਵਲ 'ਤੇ ਪਾਰਟਿਸਿਪੇਟ ਕਰੇ, ਹਿੱਸਾ ਲਵੇ, ਆਪ ਦੀ ਆਵਾਜ਼ ਬੁਲੰਦ ਕਰਕੇ ਵੋਟ ਰਾਹੀਂ ਲੋਕਾਂ ਨੂੰ ਸੁਣਾ ਸਕੇ. ਸੋ ਇਸ ਪੱਖੋਂ ਮੈਂ ਬੜੀ ਖੁਸ਼ੀ ਦੇ ਨਾਲ ਅੱਜ ਸ਼ਾਮ ਦੇ ਗੈਸਟ ਅਤੇ ਸੰਸਥਾ ਨੂੰ ਪ੍ਰੋਗਰਾਮ ਦੇ ਵਿੱਚ ਸਵਾਗਤ ਕਰਦੀ ਹਾਂ. ਆਫ ਕੋਰਸ ਇਸ ਸੰਸਥਾ ਦੇ ਨਾਲ ਤੁਸੀਂ ਸਾਰੇ ਵਾਕਿਫ ਹੋ. ਕਮਿਊਨਿਟੀ ਦੇ ਵਿੱਚ ਲੀਡਿੰਗ ਸਿਵਲ ਰਾਈਟਸ ਆਰਗੇਨਾਈਜੇਸ਼ਨ SALDEF, ਸਿੱਖ ਅਮਰੀਕਨ ਲੀਗਲ ਡਿਫੈਂਸ ਐਂਡ ਐਜੂਕੇਸ਼ਨ ਫੰਡ, ਐਂਡ ਉਹਨਾਂ ਦੀ ਜੋ ਸਿੱਖ ਵੋਟ ਐਫਰਟ ਹੈ ਉਹਦੇ ਬਾਰੇ ਅੱਜ ਗੱਲ ਕਰਨ ਲਈ ਉਹਨਾਂ ਦੇ ਟੀਮ ਮੈਂਬਰ ਜਸਲੀਨ ਕੌਰ ਸਾਡੇ ਨਾਲ ਜੁੜੇ ਹੋਏ ਹਨ. ਜਸਲੀਨ, ਸਭ ਤੋਂ ਪਹਿਲੇ ਤੁਹਾਨੂੰ ਪ੍ਰੋਗਰਾਮ ਦੇ ਵਿੱਚ ਸਵਾਗਤ. ਸਤਿ ਸ੍ਰੀ ਅਕਾਲ. Thank you so much for having me, Shita. Such a pleasure, Jaslin. It's so good to see you in this capacity. You know, our viewers are used to seeing you in a little bit of a different light. So first of all, congratulations on the work that you're doing with SALDEF, you know, such an important organization for the Sikh community in the United States. I'd love for you to give us a little bit of some of the other stuff you've done as far as politics, local politics, and community activism is concerned, and what you're doing now at SALDEF. It's been an incredible transition from running for office, and I feel really proud to have had the opportunity to run for my community. And it's been really great to still stay involved and, you know, advocate for immigrants in our neighborhood and ensure that our taxi drivers are still getting the relief that they need by working closely with the New York Taxi Workers Alliance, which has just been some of the most fulfilling work that I've been able to do. But I have recently joined SALDEF, as you mentioned, as their senior manager of community and civic engagement. And so while I ran for office before, now I get to work with community members
Sikh Americans across the country to encourage them to vote, to be involved locally in their communities, and ensure that the Sikh, voice is heard nationally and not just in New York. So it's very fulfilling in that same way too. I mean, I can't think of a better transition, taking the experience you've gained from the ground level and taking it to the national stage, once again, with an organization like SALDEF that's doing amazing work, both at the local as well as the national level. This week, obviously, everyone's been talking about this huge debate. There has been an unprecedented, and I'm getting sick of using this word, honestly. I think all news outlets are, but this unprecedented turn of events in this year's election with the new candidate on the Democratic ticket. But it's really energized the party and energized the race. However, that energy sometimes isn't felt within our community, within the Sikh community. So I'm really, really glad that SALDEF, and particularly you're joining us today to talk about some of the work that this organization, that your team members are doing on the ground to make sure that we are also actively involved, participating, and voting come November 5th. So tell us a little bit about SALDEF's Sikh Vote effort. Yeah, absolutely. Sikh Vote is one of SALDEF's initiatives that is over 10 years old, that empowers the Sikh community to not only exercise their right to vote, but also remember that it is their duty to vote. I think often we tell people every 4 years it's important to vote, but really elections happen every single year. And so we really work hard to provide the educational resources, both in Punjabi and in English, to make sure that we can reach the community where they are and make sure that the information is getting to them in the best way possible. So of course, we reach out to people online in informal groups. I know many of our community members communicate over WhatsApp. But we also go to the Gurdwara almost every single Sunday at this point. Election day is almost over 50 days away. And we are getting out in the community in over almost a dozen states throughout the United States, where our young volunteers are at the Gurdwara, speaking to their local Sangat members, partnering with the Gurdwara leadership, and ensuring that we are not only communicating when election day is and educating people on that, but actively encouraging the community to register to vote, which is so important because I'm sure there are so many new community members who just became naturalized this year too, and may not know that they could vote as soon as November 8th this year, or even earlier if they choose to vote early. So when we go out to the community members, we remind them, voting the sadi hak haiga, par sadi zimmevari bhi haiga. It is our duty. We must exercise it. So it's really exciting that we get to do it in both Punjabi and English. I love that. So on the screen, once again, Jaslin ne kiha, SALDEF ਦੀ ਵੈਬਸਾਈਟ ਤੇ ਤੁਸੀਂ ਜਾ ਕੇ ਸਿੱਖ ਵੋਟ ਵਾਲੇ ਪੈਨਲ ਪੇਜ ਉੱਤੇ ਇਹ ਫਾਰਮ ਵੇਖ ਸਕਦੇ ਹੋ. Deepak ji, if you could just go back to the forms. ਇਹ ਜੋ forms ਹਨ, Jaslin, walk us through these forms because these are really important both for people who have voted in the past and, like you said, the folks that haven't voted yet but are now officially able to because they are citizens. Yeah, absolutely. These are both forms that are on the SALDEF website where you can check your voter registration or register to vote very easily. So very little information is needed if you want to register to vote. So these will take you to additional websites where all we need, is email address and zip code first if you'd like to register to vote. And then we can take you through some of those processes where we might need your address, your full name, and other informational details about you to make sure that you are registered to vote at your home address. Right. And, of course, you must be a citizen in order to vote. So that's really important that you confirm your citizenship status, understand and work with your family to make sure all of your family members are registered to vote. But in some states, there are certain deadlines for that. So I know Ashmita ji had mentioned this earlier, but please check your voter registration deadlines in your state so that you can register to vote in time for the November election. Yeah. Go ahead. Sorry, go ahead. If you'd like to check your voter registration status, there are some other, more finer details that we need. You can see that your first and last name is needed here, your date of birth, and your full address.
So of course, if you'd like to fill this out yourself, or if you'd like some support from a family member to enter this online, you can do that. Or you can go to your local board of elections if you'd like a paper form as well. You can always request that. Yeah, I mean, ਕਹਿਣ ਦਾ ਭਾਵ ਇਹ ਹੈਗਾ ਕਿ ਤੁਹਾਡੇ ਕੋਲ ਜਰੀਏ ਬਥੇਰੇ ਹੈਗੇ. I mean, and I say this, bluntly, so folks know that ਕੋਈ ਬਹਾਨਾ ਨਹੀਂ ਅਸੀਂ ਬਣਾਉਣਾ, ਕੋਈ excuse ਨਹੀਂ ਇੱਥੇ use ਕਰਨੀ. ਇਸ ਚੀਜ਼ ਨੂੰ ਤੁਸੀਂ ਟਾਲ ਨਹੀਂ ਸਕਦੇ because these dates are coming up. They're coming up very soon. It's already September. I believe some of the first early voting begins. It might have already begun, in some states, but it officially begins, from what I know, next week. So ਭਾਵੇਂ ਸਾਨੂੰ ਲੱਗਦਾ ਕਿ November 5 ਹਲੇ ਬਹੁਤ ਦੂਰ ਹੈ. As far as voting concerns and specifically voting registration goes, check your local dates. ਤੁਹਾਡੀ state ਦੀ individual dates registration ਪੱਖੋਂ check ਕਰ ਲਓ. Jaslin, is there any concern for people who may have been registered in the past, they've already voted before, but maybe they moved or maybe something changed, right? Because that can affect, like if you show up the day of to vote, you may or may not be able to, depending on the state. Every state has different laws. And so you need to check this stuff beforehand, right? Can you tell us about that? Yeah, absolutely. In some states, you are able to register to vote the same day as election day. It's in a very small amount of states, but that is an opportunity, if that's where you live, where you can register to vote on November 8th and then go vote the same day. But for most states, that's not the case, which is why we really need you to do this as early as possible. And if your registration is maybe in a different state, and you might not have the time to change your voter registration, you can request a mail ballot from your home state. You can find that information online with your state's Board of Election and have your ballot mailed to you, so then you can mail the results to your home state. Amazing. That's such an important piece of information. ਭਾਵੇਂ ਤੁਸੀਂ ਕਿਸੇ ਬਾਹਰਲੀ state ਦੇ ਵਿੱਚ ਰਹਿ ਰਹੇ ਹੋ, or you're at school, or you're visiting, whatever. The point is, ਅਗਰ ਤੁਹਾਨੂੰ ਪਤਾ ਹੈ ਕਿ ਤੁਸੀਂ November 5 ਤਰੀਕ ਨੂੰ ਜਿੱਥੇ ਤੁਹਾਡੀ registration ਹੈਗੀ ਉੱਥੇ ਨਹੀਂ ਹੋਣਾ, ਹੁਣੇ ਹੀ ਉਹਨੂੰ ਚੈੱਕ ਕਰਕੇ ਆਪ ਦੀ early voting ਦੇ ਇੰਤਜ਼ਾਮ ਕਰ ਲਓ, whether it's a mail-in ballot, whether you can physically go in and vote early at your polling place. ਇਹ ਸਾਰੀ ਚੀਜ਼ਾਂ ਤੁਸੀਂ early find out ਕਰਕੇ plan ਬਣਾ ਸਕਦੇ ਹੋ vote ਪਾਉਣ ਦਾ. That's the most important thing. Plan your vote. Jaslin, a lot of the coverage that we do recently around this election has been focused on these swing states, right? And once again, I only ask this to push our viewers once again to make sure they're involved, right? Unfortunately, the country's next president will not be decided by a popular vote, the number of people that vote for any candidate. It will be decided by a handful of counties in, probably 4 to 5 states maximum, if not just Pennsylvania and 1 or 2 others, right? So ਖਾਸ ਕਰਕੇ ਸਾਡੇ ਦਰਸ਼ਕ ਜੋ ਕਿ swing states ਦੇ ਵਿੱਚ ਰਹਿ ਰਹੇ ਹਨ, what message can you give them about the importance of every single vote? Swing states, once again, Pennsylvania, Michigan, Wisconsin, Arizona, Georgia, North Carolina, ਇਹੋ ਜਿਹੀ states ਦੇ ਵਿੱਚ ਇੱਕ vote ਕਿੰਨਾ importance, ਕਿੰਨੇ ਮਾਇਨੇ ਰੱਖਦੀ ਹੈ ਇੱਕ individual vote? Every vote counts, no matter what the race is. And I want to remind people, you are not just voting for president this year. There are so many candidates who are on the ballot. It's Congress, state Senate, state assembly. Every single level of government almost is on the ballot this year. So you can not only decide for president, but there may be very close races for local elections, which usually decides a lot about what happens to your school districts, what opportunities there are for community development in your neighborhood, and even road safety and road quality. All of these very basic things are on the ballot, not just president. So even if you are not living in Wisconsin or Michigan, SALDEF will be there. We'll be reaching out to some of the swing states. But we'll also be in New Jersey and Virginia, and we'll be reaching out to you to make sure that you really take the opportunity to vote. So it's on you. This voting happens every single 4 years, but every year after that too, and we need you to go to the polls.
I love that. What an important and powerful message. And once again, Jaslin, who better to convey to our viewers the importance of these local elections, these races that, you know, don't get a lot of screen time. They don't get the flashy debates, but they actually affect you know, folks' day-to-day lives more than anything else. I'm so glad you brought that up as well. Once again, SALDEF, SALDEF.org, O-R-G, ਤੇ ਜਾ ਕੇ ਤੁਸੀਂ ਸਿੱਖ ਵੋਟ ਵਾਲੇ ਪੇਜ ਉੱਤੇ ਆਪ ਦੀ ਵੋਟਰ ਰਜਿਸਟ੍ਰੇਸ਼ਨ ਚੈੱਕ ਵੀ ਕਰ ਸਕਦੇ ਹੋ। ਆਪ ਨੂੰ ਅਗਰ ਤੁਸੀਂ ਵੋਟ ਪਾਉਣ ਲਈ ਰਜਿਸਟਰ ਕਰਨਾ ਹੈ ਉਹ ਵੀ ਕਰ ਸਕਦੇ ਹੋ। ਇਹ ਫਾਰਮਸ ਉਸ ਪੇਜ 'ਤੇ ਅਵੇਲੇਬਲ ਹਨ। ਅਗਰ ਤੁਹਾਨੂੰ ਕੋਈ ਵੀ ਇਸ ਚੀਜ਼ ਦੇ ਵਿੱਚ ਹੈਲਪ ਦੀ ਜ਼ਰੂਰਤ ਹੈ, ਆਫਕੋਰਸ SALDEF ਟੀਮ ਮੈਂਬਰਸ ਤੁਹਾਡੇ ਲਈ ਅਵੇਲੇਬਲ ਹੈਗੇ ਪੰਜਾਬੀ ਦੇ ਵਿੱਚ, ਇੰਗਲਿਸ਼ ਦੇ ਵਿੱਚ। they will help you do this because ਸਾਡਾ ਗੋਲ ਤਾਂ ਇਹੀ ਹੈ ਜ਼ਿਆਦਾ ਤੋਂ ਜ਼ਿਆਦਾ ਕਮਿਊਨਿਟੀ ਦੇ ਮੈਂਬਰਸ ਇਸ ਇਲੈਕਸ਼ਨ ਦੇ ਵਿੱਚ ਵੋਟ ਰਾਹੀਂ Hissa Lan. Jaslin, such a pleasure once again. Thank you so much for your time and congratulations again. It's good to see you as part of, you know, one of the most important organizations in our community. Keep doing what you're doing and we'd love to have you back soon. Have a good rest of your evening. Sat Sri Akal. Thank you so much. Of course, ਇਸ ਡਿਬੇਟ ਦੇ ਵਿੱਚ ਜੋ ਇਕੋਨਮੀ ਉੱਤੇ ਥੋੜ੍ਹਾ ਜਿਹਾ ਫੋਕਸ ਸੀਗਾ, ਟੈਰਿਫਸ ਐਂਡ ਆਲ ਆਫ ਦਿਸ ਸਟੱਫ, ਇਹਨਾਂ ਚੀਜ਼ਾਂ ਬਾਰੇ ਕਾਫੀ ਗੱਲਾਂ ਹੋਈਆਂ, ਉਹਦਾ ਵੀ ਬ੍ਰੇਕਡਾਊਨ ਤੁਹਾਡੇ ਨਾਲ ਕਰਦੇ ਹਾਂ ਇਸ ਇਲੈਕਸ਼ਨ ਨੂੰ ਲੈ ਕੇ, ਇਸ ਹਫਤੇ ਦੀ ਡਿਬੇਟ ਨੂੰ ਲੈ ਕੇ, ਐਂਡ ਮੋਸਟ ਇੰਪੋਰਟੈਂਟਲੀ ਵੋਟਰ ਰਜਿਸਟ੍ਰੇਸ਼ਨ ਬਾਰੇ ਇਨਫੋਰਮੇਸ਼ਨ ਲੈ ਕੇ ਅਸੀਂ ਤੁਹਾਡੇ ਨਾਲ ਹਾਜ਼ਰ ਹੋਏ ਅੱਜ ਦੇ ਪ੍ਰੋਗਰਾਮ ਦੇ ਵਿੱਚ। ਮੈਂ ਇਨਫ ਵਾਰੀ ਇਹ ਕਹਿ ਨਹੀਂ ਸਕਦੀ, ਜਿੰਨੀ ਵਾਰੀ ਮੈਂ ਕਹਿੰਦੀ ਹਾਂ ਮੈਨੂੰ ਲੱਗਦਾ ਕਿ ਮੈਨੂੰ ਹੋਰ ਕਹਿਣਾ ਚਾਹੀਦਾ ਹੈ। ਇੱਥੇ ਅਸੀਂ ਰਹਿੰਦੇ ਹਾਂ, ਇੱਥੇ ਰਹਿ ਕੇ ਪੈਸੇ ਕਮਾਉਣਾ, ਇੱਥੇ ਪੱਕੇ ਹੋਣਾ, ਦੈਟਸ ਨਾਟ ਇਨਫ। ਇੱਥੇ ਦੇ ਜਦ ਤੱਕ ਅਸੀਂ ਪੋਲੀਟੀਕਲ ਸਿਸਟਮ ਦੇ ਵਿੱਚ ਇਨਵੋਲਵ ਨਹੀਂ ਹੋਵਾਂਗੇ, ਸਾਡੇ ਕਿਸੇ ਵੀ ਮਿਹਨਤ ਦਾ ਜ਼ਿਆਦਾ ਕੋਈ ਫਾਇਦਾ ਨਹੀਂ ਹੈਗਾ, ਕਿ ਸਾਡੀ ਆਵਾਜ਼ ਦੇ ਲਈ ਕੋਈ ਪਲੈਟਫਾਰਮ ਨਹੀਂ ਹੈ। ਉਹ ਪਲੈਟਫਾਰਮ ਭਾਵੇਂ ਲੱਗਦਾ ਕਿ ਮੇਰੀ ਇੱਕ ਵੋਟ ਦੇ ਨਾਲ ਕੀ ਫ਼ਰਕ ਪੈਣਾ ਹੈ, ਜਾਂ ਮੈਂ ਇੱਕ ਲਿਬਰਲ ਹੈਗਾ, ਇੱਕ ਲਿਬਰਲ ਸਟੇਟ ਦੇ ਵਿੱਚ ਰਹਿੰਦਾ, ਮੇਰੀ ਵੋਟ ਦਾ ਕੀ ਫ਼ਰਕ ਹੈ। It's not about that. It's about ਕਿ ਸਾਡੀ ਕਮਿਊਨਿਟੀ ਦੀ ਜਦੋਂ ਗਿਣਤੀ ਦੀ ਗੱਲ ਆਉਂਦੀ ਹੈ, ਆਲਰੇਡੀ ਅਸੀਂ ਮਾਈਨੋਰਿਟੀ ਦੇ ਇੱਕ ਮਾਈਨੋਰਿਟੀ ਹੈਗੇ, ਐਂਡ ਸਾਡੇ ਲਈ ਇੱਕ ਵੋਟ ਨਾ ਕਿ ਸਿਰਫ ਇੱਕ ਕੈਂਡੀਡੇਟ ਨੂੰ ਚੁਣਨ ਦੇ ਲਈ ਬਹੁਤ ਵੱਡਾ ਰੋਲ ਪਲੇ ਕਰਦੀ ਹੈ, ਬਟ ਸਾਡੀ ਕਮਿਊਨਿਟੀ ਦੀ ਇੱਕ ਕਲੈਕਟਿਵ ਪਾਵਰ ਦਿਖਾਉਣ ਦੇ ਲਈ, ਇੱਕ ਬਾਰਗਨਿੰਗ ਪਾਵਰ ਦਿਖਾਉਣ ਦੇ ਲਈ ਬਹੁਤ ਵੱਡਾ ਰੋਲ ਪਲੇ ਕਰਦੀ ਹੈ। ਸੋ ਪਲੀਜ਼ ਵੋਟਿੰਗ ਰਜਿਸਟ੍ਰੇਸ਼ਨ ਨੂੰ ਲੈ ਕੇ ਆਪ ਦੀ ਸਟੇਟ ਦੇ ਵਿੱਚ ਜ਼ਰੂਰ ਚੈੱਕ ਕਰੋ ਕੀ ਡੇਟਸ ਹੈਗੀਆਂ। ਅਗਰ ਤੁਸੀਂ ਨਹੀਂ ਰਜਿਸਟਰਡ ਹੋ, ਅਗਰ ਰਜਿਸਟਰਡ ਹੈਗੇ ਵੀ ਤਦ ਵੀ ਡਬਲ ਚੈੱਕ ਕਰਨ ਦੇ ਵਿੱਚ ਕੋਈ ਹਰਜ ਨਹੀਂ ਹੈ, ਜਸਟ ਟੂ ਮੇਕ ਸ਼ੋਰ ਕਿ ਤੁਹਾਡੀ ਇਨਫੋਰਮੇਸ਼ਨ ਕਰੈਕਟ ਹੈ, ਤੁਹਾਡੀ ਪੋਲਿੰਗ ਪਲੇਸ, ਤੁਹਾਡੀ ਪੋਲਿੰਗ ਡੇਟਸ ਕੀ ਹੈਗੀਆਂ, ਸਾਰੀ ਇਨਫੋਰਮੇਸ਼ਨ ਤੁਸੀਂ ਆਲਰੇਡੀ ਵੇਖ ਸਕਦੇ ਹੋ। ਪਲਾਨ ਬਣਾਓ, ਖਾਸ ਕਰਕੇ ਅਗਰ ਤੁਸੀਂ ਉਹਨਾਂ ਦਿਨਾਂ ਦੇ ਵਿੱਚ ਕੋਈ ਟਰੈਵਲ ਕਰਨਾ ਹੈ ਐਟਸੈਟਰਾ। ਇਸ ਚੀਜ਼ ਦੇ ਵਿੱਚ ਤੁਹਾਨੂੰ ਕੋਈ ਹੈਲਪ ਦੀ ਲੋੜ ਹੈ, ਆਫਕੋਰਸ ਤੁਸੀਂ ਸਾਡੇ ਨਾਲ ਵੀ ਸੰਪਰਕ ਕਰ ਸਕਦੇ ਹੋ। SALDEF ਦੀ ਸਿੱਖ ਵੋਟ ਐਫਰਟ ਵੀ ਇਸ ਏਰੀਆ ਦੇ ਵਿੱਚ ਸਾਰਿਆਂ ਨੂੰ ਇਸ ਵੇਲੇ ਹੈਲਪ ਕਰ ਰਹੀ ਹੈ। ਕਮਿੰਗ ਬੈਕ ਟੂ ਦ ਡਿਬੇਟ though, ਜੋ ਕਿ ਟਿਊਜ਼ਡੇ ਨੂੰ ਹੋਈ, ਇਸ ਡਿਬੇਟ ਦੇ ਵਿੱਚ 2-3 ਵੱਡੇ ਟੌਪਿਕਸ ਅਸੀਂ ਬਾਰ-ਬਾਰ ਮੈਂਸ਼ਨ ਕੀਤੇ ਹੋਏ ਸੁਣੇ। ਆਫਕੋਰਸ ਵੂਮਨਸ ਰੀਪਰੋਡਕਟਿਵ ਰਾਈਟਸ, ਅਬੋਰਸ਼ਨ, immigration, southern border, and last but not least, potentially the most important, the economy. Economy ਇੱਕ ਇਹੋ ਜਿਹੀ ਚੀਜ਼ ਹੈਗੀ, ਭਾਵੇਂ ਤੁਸੀਂ ਕਿਸੇ ਵੀ ਬੈਕਗਰਾਊਂਡ, ਕਿਸੇ ਵੀ ਮਜ਼ਹਬ, ਧਰਮ, ਐਥਨੀਸਿਟੀ ਦੇ ਹੋ, ਕਿਸੇ ਵੀ ਇਨਕਮ ਕਲਾਸ ਦੇ ਹੋ, ਇਕੋਨਮੀ ਨੂੰ ਲੈ ਕੇ ਹਰ ਇੱਕ ਨੂੰ ਓਨਾ ਕੀ ਦੁੱਖ ਹੁੰਦਾ ਹੈ, ਓਨਾ ਕੀ ਫਾਇਦਾ ਹੁੰਦਾ ਜਦੋਂ ਚੀਜ਼ਾਂ ਉੱਤੇ ਥੱਲੇ ਜਾਂਦੀਆਂ। ਭਾਵੇਂ ਤੁਸੀਂ ਜਿੰਨੇ ਮਰਜ਼ੀ ਅਮੀਰ ਹੋ, ਉਸ ਚੀਜ਼ ਦਾ ਫਰਕ ਸਾਰਿਆਂ ਨੂੰ ਪੈਂਦਾ ਹੈ। ਸੋ ਇਕੋਨਮੀ ਨੂੰ ਲੈ ਕੇ ਰੀਸੈਂਟਲੀ ਅਸੀਂ ਦੋਨੋਂ ਕੈਂਡੀਡੇਟਸ ਤੋਂ, ਡੋਨਾਲਡ ਟਰੰਪ ਐਂਡ ਕਮਲਾ ਹੈਰਿਸ, ਉਹਨਾਂ ਦੇ ਵੱਖ-ਵੱਖ ਪਲਾਨਸ ਸੁਣ ਰਹੇ ਹਨ। ਡਿਬੇਟ ਦੇ ਵਿੱਚ ਵੀ ਅਸੀਂ ਕਾਫੀ ਚੀਜ਼ਾਂ ਸੁਣੀਆਂ। ਸਪੈਸੀਫਿਕਲੀ ਡੋਨਾਲਡ ਟਰੰਪ ਦੇ ਜੋ ਇਹ ਸੋ ਕਾਲਡ ਟੈਰਿਫਸ ਹੈਗੇ, ਇਹਨਾਂ ਨੂੰ ਲੈ ਕੇ ਕਮਲਾ ਹੈਰਿਸ ਨੇ ਕੁਝ ਅਟੈਕਸ ਲਾਂਚ ਕੀਤੇ ਟਰੰਪ ਦੇ ਖਿਲਾਫ, ਕਿ ਕਿਸ ਤਰ੍ਹਾਂ ਇਹ ਟੈਰਿਫਸ ਨੂੰ ਡੋਨਾਲਡ ਟਰੰਪ ਸੇਲਸ ਟੈਕਸ ਕਹਿਲਾਉਣਾ ਚਾਹੀਦਾ, because they will end up hurting the consumer. So let's look at some of the headlines around this. ਸਭ ਤੋਂ ਪਹਿਲੇ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ, once again, as of the latest numbers, inflation ਹੋਰ ਵੀ ਥੱਲੇ ਆ ਚੁੱਕੀ ਹੈ। Inflation this week is tracking at 2.5% nationally, in August. And ਇਹ ਜੋ numbers ਹੈਗੇ, these are the lowest
in the last 3 years मतलब 2021 ਤੋਂ ਕੋਵਿਡ ਦੇ ਪੈਂਡੈਮਿਕ ਦੇ ਸਾਰੇ ਡਿਜ਼ਾਸਟਰ ਤੋਂ ਬਾਅਦ ਇਹ ਸਭ ਤੋਂ ਅਸੀਂ ਕਹਿ ਸਕਦੇ ਹਾਂ ਪ੍ਰੋਮਿਸਿੰਗ ਸਭ ਤੋਂ ਬੈਸਟ ਨੰਬਰਸ ਇਹ ਅਸੀਂ ਵੇਖ ਰਹੇ ਹਾਂ ਇਨਫਲੇਸ਼ਨ ਪੱਖੋਂ ਐਂਡ ਵਨਸ ਅਗੇਨ ਡਿਬੇਟ ਦੇ ਵਿੱਚ ਇਹ ਕਿਹਾ ਗਿਆ ਡੋਨਲਡ ਟਰੰਪ ਵੱਲੋਂ and this is me fact checking him now ਕਿ ਇਨਫਲੇਸ਼ਨ ਜਦੋਂ ਸਭ ਤੋਂ ਮਾੜੀ ਸੀਗੀ 20-30% ਤੱਕ ਟੱਪ ਗਈ ਸੀ this is not accurate inflation 11-12% ਟੱਚ ਕੀਤੀ ਸੀ it did not go higher than that national averages ਦੀ ਅਗਰ ਅਸੀਂ ਗੱਲ ਕਰੀਏ if we look at more headlines in this once again ਤੁਸੀਂ ਹੋਰ ਗ੍ਰਾਫਸ ਵੇਖ ਸਕਦੇ ਹੋ ਕਿ ਕਿਸ ਤਰ੍ਹਾਂ ਇੱਕ ਕੂਲਿੰਗ ਇਕੋਨਮੀ ਦੇ ਵਿੱਚ ਅਸੀਂ ਵੇਖ ਰਹੇ ਹਾਂ ਜੋ ਫੈਡਰਲ ਰਿਜ਼ਰਵ ਦੇ ਕੁਛ ਟੈਕਟਿਕਸ ਸੀਗੇ as painful as they may have been like the interest rates ਜੋ ਸਾਨੂੰ ਸਾਰਿਆਂ ਦੀ ਇੱਕ ਦੁੱਖ ਦੀ ਰਗ ਬਣ ਚੁੱਕੀ ਹੈ ਉਹਨਾਂ ਦਾ ਇੰਪੈਕਟ ਕਿੰਨੇ ਵਧੀਆ ਤਰੀਕੇ ਦੇ ਨਾਲ ਇਕੋਨਮੀ 'ਤੇ ਹੋ ਰਿਹਾ ਹੈ and we are expecting interest rate cuts any day now because of this ਸ਼ਾਇਦ aggressive cuts ਵੀ ਹੋਣ 0.5% instead of 0.25 so this is very good news on the economy overall ਇਸ ਨਿਊਜ਼ ਤੋਂ ਬਾਵਜੂਦ ਡੋਨਲਡ ਟਰੰਪ ਵੱਲੋਂ ਇੱਕ ਪਿਕਚਰ ਪੇਂਟ ਕੀਤੀ ਗਈ ਕਿ ਇਕੋਨਮੀ ਹਲੇ ਵੀ ਗਟਰ ਦੇ ਵਿੱਚ ਹੈ which once again depends who you ask ਕਈ ਲੋਕਾਂ ਲਈ ਸਿਰਫ ਇਨਫਲੇਸ਼ਨ ਥੱਲੇ ਆ ਰਹੀ ਹੈ is not enough for their day-to-day life because ਤੁਸੀਂ ਗਰੋਸਰੀ ਸਟੋਰ ਜਾਓ ਹਲੇ ਵੀ ਪ੍ਰਾਈਸਿਸ ਹਲੇ ਵੀ ਮਹਿੰਗਾਈ ਤੁਹਾਨੂੰ ਉਨ day-to-day ਆਈਟਮਸ ਦੇ ਵਿੱਚ ਮਹਿਸੂਸ ਹੋ ਰਹੀ ਹੈ you know gas pump ਤੇ depending on where you live but once again gas prices president ਨਹੀਂ ਕੰਟਰੋਲ ਕਰਦਾ ਕੋਈ ਵੀ political party ਨਹੀਂ control ਕਰਦੀ that's determined by global supply and demand if we look at more headlines around overall ਅਗਰ ਅਸੀਂ economy ਦੀ ਇੱਕ ਹਾਲਾਤ ਵੇਖੀਏ this article was very interesting vibe session ਜਿੱਥੇ ਲੋਕਾਂ ਦੇ ਦਿਮਾਗ ਦੇ ਵਿੱਚ ਉਹ perception ਜ਼ਿਆਦਾ ਹੈ ਕਿ ਇਕੋਨਮੀ ਮਾੜੀ ਹੈ ਉਸ ਚੀਜ਼ 'ਤੇ ਵੀ ਹੁਣ ਰੁਕਾਵਟ ਆ ਰਹੀ ਹੈ ਇਨਫੈਕਟ you know ਜਿੰਨੀ ਵਧੀਆ ਇਕੋਨਮੀ ਕਰ ਰਹੀ ਹੈ ਲੋਕਾਂ ਦਾ ਜੋ ਨਜ਼ਰੀਆ ਉਹਦੇ ਬਾਰੇ ਇੰਨਾ ਵਧੀਆ ਨਹੀਂ ਹੈ ਬਟ ਹੁਣ ਉਹਦੇ ਵਿੱਚ ਥੋੜ੍ਹਾ ਜਿਹਾ ਫਲਿਪ ਅਸੀਂ ਵੇਖ ਰਹੇ ਹਾਂ ਜੋ ਕੰਜ਼ਿਊਮਰ ਸੈਂਟੀਮੈਂਟ ਜਾਂ ਕੰਜ਼ਿਊਮਰ ਕੌਨਫੀਡੈਂਸ ਅਸੀਂ ਕਹਿੰਦੇ ਹਾਂ ਉਹਦੇ ਵਿੱਚ ਇੱਕ ਅਸੀਂ ਇੰਪਰੂਵਮੈਂਟ ਵੇਖ ਰਹੇ ਹਾਂ ਆਫ ਕੋਰਸ ਦਿਸ ਇਜ਼ ਗੋਇੰ ਟੂ ਡੂ ਵੰਡਰਸ ਫॉर ਦ ਡੈਮੋਕ੍ਰੈਟਸ ਜੋ ਕਿ ਪਿਛਲੇ 3 ਸਾਲਾਂ ਤੋਂ ਇਸ ਇਕੋਨਮੀ ਨੂੰ ਲੈ ਕੇ ਕਿੰਨੀ ਹੀ ਸਟਰਗਲ ਕਰ ਰਹੇ ਹਨ ਡਿਸਪਾਈਟ ਦੇਅਰ ਬੈਸਟ ਐਫਰਟਸ ਅਗਰ ਅਸੀਂ ਹੋਰ ਹੈਡਲਾਈਨਸ ਵੇਖਦੇ ਹਾਂ Donald Trump is making promises ਜੋ ਕਿ economists, experts ਇਸ ਏਰੀਆ ਦੇ ਵਿੱਚ ਆਪ ਕਹਿ ਰਹੇ ਹਨ ਕਿ ਨਾ ਕਿ ਸਿਰਫ unrealistic ਹੈਗੇ but they are actually harmful ਕਿ ਉਹ actually ਜ਼ਿਆਦਾ ਨੁਕਸਾਨ ਕਰਨਗੇ you know and I've covered this with you before as well but ਮੈਂ ਫਿਰ ਇਹ ਦੱਸਣਾ ਚਾਹੁੰਦੀ ਹਾਂ ਜਿਸ ਤਰ੍ਹਾਂ ਡੋਨਲਡ ਟਰੰਪ ਨੇ ਡਿਬੇਟ ਦੇ ਵਿੱਚ ਇਹ ਬਾਰ-ਬਾਰ ਕਿਹਾ ਕਿ ਇਹ ਜੋ ਟੈਰਿਫਸ ਖਾਸ ਕਰਕੇ ਚਾਈਨਾ ਯੂਰਪ ਉੱਤੇ ਥੋਪੇ ਜਾਣਗੇ ਇਹਨਾਂ ਦੇ ਨਾਲ ਉਨ ਮੁਲਕਾਂ ਉੱਤੇ ਜ਼ਿਆਦਾ ਪ੍ਰਾਈਸ ਟੈਗ ਵਧੂਗਾ ਕੰਜ਼ਿਊਮਰਸ 'ਤੇ ਨਹੀਂ ਇਕੋਨੋਮਿਸਟਸ ਆਰ ਸੇਇੰਗ ਸਿੰਪਲੀ that that's not the case ਕਿ that's not how tariffs work ਕਿ ਜਦੋਂ ਤੁਸੀਂ ਕਿਸੇ ਚੀਜ਼ 'ਤੇ ਟੈਰਿਫ ਲਾਉਂਦੇ ਹੋ ਕਿ ਉਹ ਪ੍ਰਾਈਸ ਸਭ ਤੋਂ ਪਹਿਲੇ ਐਂਡ ਸਭ ਤੋਂ ਜ਼ਿਆਦਾ ਐਂਡ ਕੰਜ਼ਿਊਮਰ ਲਈ ਵੱਧਦਾ ਹੈ ਐਂਡ ਅਗਰ ਅਸੀਂ ਯੂਨਾਈਟਿਡ ਸਟੇਟਸ ਦੇ ਵਿੱਚ ਐਵਰੇਜ ਅਮਰੀਕਨ ਦੀ ਗੱਲ ਕਰੀਏ ਜੋ ਕਿ ਮਿਲੀਅਨਰਸ ਐਂਡ ਬਿਲੀਅਨਰਸ ਨਹੀਂ ਹੈਗੇ ਜੋ ਐਵਰੇਜ ਅਮਰੀਕਨਸ ਆਲਰੇਡੀ ਸਫਰ ਕਰ ਰਹੇ ਹਨ ਮਹਿੰਗਾਈ ਦੁੱਧ ਤੇਲ ਅੰਡਿਆਂ ਦੇ ਪ੍ਰਾਈਸਿਸ ਨੂੰ ਲੈ ਕੇ ਉਹਨਾਂ ਲਈ ਅਗਰ ਤੁਸੀਂ ਟੈਰਿਫਸ ਲਾਓਗੇ ਉਹਨਾਂ ਲਈ ਡੇ ਟੂ ਡੇ ਆਈਟਮਸ ਦਾ ਵੱਡੇ ਪਰਚੇਸਿਸ ਦਾ ਨਵੀਂ ਗੱਡੀ ਕੰਪਿਊਟਰ ਸੈੱਲਫੋਨਸ ਇਹੋ ਜਿਹੀ ਚੀਜ਼ਾਂ ਦਾ ਪ੍ਰਾਈਸ ਹੋਰ ਵੱਧ ਜਾਊਗਾ That's what the tariffs would do. This is what economists are saying. In fact, ਜੋ ਇਹ tariffs ਵਧਾਉਣ ਦਾ plan ਹੈਗਾ ਇਹ ਨਾ ਕਿ ਸਿਰਫ US consumers ਨੂੰ but US workers ਨੂੰ ਵੀ affect ਕਰੇਗਾ because think about the products ਜੋ ਕਿ United States ਵਿੱਚ ਵੀ ਬਣਾਏ ਜਾਂਦੇ ਹਨ ਭਾਵੇਂ ਉਹ ਵੱਡੇ plants ਹੋਣ ਕੋਈ ਗੱਡੀ ਦੀ you know Ford processing plant or ਕੋਈ chip maker ਜਾਂ ਇਹੋ ਜਿਹੀ ਵੱਡੀ ਇੰਡਸਟਰੀਜ਼ ਹੋਣ ਜਿੱਥੇ ਬਾਹਰੋਂ raw materials ਆਉਂਦੇ ਹਨ ਅਗਰ ਉਨ raw materials ਦਾ ਪ੍ਰਾਈਸ ਵੱਧਦਾ ਹੈ ਉਨ ਵਰਕਰਸ ਨੂੰ ਵੀ ਉਸ ਚੀਜ਼ ਦਾ ਨੈਗੇਟਿਵ ਇੰਪੈਕਟ ਹੋਏਗਾ so these tariffs you know are bad business ਐਂਡ ਜਿੱਥੇ ਤੱਕ ਟ੍ਰੇਡ ਐਂਡ ਇਮੀਗ੍ਰੇਸ਼ਨ ਪੋਲਿਸੀਜ਼ ਦੀ ਗੱਲ ਆਉਂਦੀ ਹੈ ਇਮੀਗ੍ਰੇਸ਼ਨ ਦੇ ਵਿੱਚ ਵੀ ਜੋ ਪ੍ਰੋਮਿਸਿਸ ਜੋ ਪੋਲਿਸੀਜ਼ ਡੋਨਲਡ ਟਰੰਪ ਕਹਿ ਰਿਹਾ ਉਹਨਾਂ ਦੇ ਨਾਲ ਹੋਰ ਨੁਕਸਾਨ ਹੋਏਗਾ ਇਨਫੈਕਟ ਅਗਰ ਇਮੀਗ੍ਰੇਸ਼ਨ ਉੱਤੇ ਲੀਗਲ ਇਮੀਗ੍ਰੇਸ਼ਨ ਉੱਤੇ ਨਾਟ ਇਲੀਗਲ
ਜੋ ਕਿ ਬਾਰਡਰ ਟੱਪ ਕੇ ਆਉਂਦੇ ਹੈ, ਬਟ ਜੋ ਲੀਗਲ ਇਮੀਗ੍ਰੇਸ਼ਨ ਹੈਗੀ ਜਿਹਦੇ ਨਾਲ ਇਸ ਮੁਲਕ ਦੀ ਵਰਕਫੋਰਸ ਸਪੈਸ਼ਲੀ ਕੁਆਲੀਫਾਈਡ ਵਰਕਫੋਰਸ ਵੱਧਦੀ ਹੈਗੀ, ਅਗਰ ਉਹਦੇ ਉੱਤੇ ਰੁਕਾਵਟਾਂ ਪਾਈ ਜਾਣ ਜਿਸ ਤਰ੍ਹਾਂ ਡੋਨਲਡ ਟਰੰਪ ਕਹਿ ਰਿਹਾ ਹੈ ਆਪ ਦੇ ਕੰਜ਼ਰਵੇਟਿਵ ਬੇਸ ਨੂੰ ਅਪੀਲ ਕਰਨ ਲਈ, ਉਹਦੇ ਨਾਲ ਵੀ ਕੰਪਨੀਜ਼ ਨੂੰ, ਬਿਜ਼ਨਸਿਸ ਨੂੰ, ਅਲਟੀਮੇਟਲੀ ਕੰਜ਼ਿਊਮਰਸ ਨੂੰ, ਇਕੋਨਮੀ ਨੂੰ, ਸਾਰਿਆਂ ਨੂੰ ਨੁਕਸਾਨ ਹੋਏਗਾ। ਬਿਕਾਜ਼ ਯੂਨਾਈਟਿਡ ਸਟੇਟਸ ਦੇ ਵਿੱਚ ਲੇਬਰ ਸ਼ਾਰਟੇਜ ਆਲਰੇਡੀ ਬਹੁਤ ਵੱਡੇ ਲੈਵਲ ਤੇ ਮਹਿਸੂਸ ਹੋ ਰਹੀ ਹੈ। ਸੋ once again, ਅਗਰ ਤੁਸੀਂ ਟ੍ਰੇਡ ਪਾਲਿਸੀ ਕਮਿਸ਼ਨ ਜਿਨ੍ਹਾਂ ਦਾ ਇਹ ਆਰਟੀਕਲ ਹੈਗਾ ਉਹ ਪੜ੍ਹੋ, ਜਿਹਦੇ ਵਿੱਚ ਬਹੁਤ ਸਾਰਾ ਡੇਟਾ, ਬਹੁਤ ਸਾਰੇ ਨੰਬਰਸ ਲਿਖੇ ਹੋਏ ਹਨ ਕਿ ਕਿਸ ਤਰ੍ਹਾਂ ਜੋ ਚੀਜ਼ਾਂ ਡੋਨਲਡ ਟਰੰਪ ਕਹਿ ਰਿਹਾ ਹੈ ਉਹਨਾਂ ਦਾ ਰੀਅਲ ਲਾਈਫ ਇੰਪੈਕਟ ਕੀ ਹੋਏਗਾ ਅਕ੍ਰੋਸ ਦ ਬੋਰਡ। ਐਕਸਪਰਟਸ, ਐਜੂਕੇਟਿਡ ਪੀਪਲ ਜੋ ਕਿ ਇਨ ਚੀਜ਼ਾਂ ਦੇ ਵਿੱਚ ਮਾਹਿਰਤਾ ਰੱਖਦੇ ਹਨ, ਉਹ ਇਹੀ ਸਿੰਪਲੀ ਕਹਿ ਰਹੇ ਹਨ ਕਿ ਹਾਊਸਹੋਲਡ ਕਾਸਟ ਅਤੇ ਕੰਪਨੀਜ਼ ਦਾ ਜੋ ਪ੍ਰੋਫਿਟ ਲਾਈਨ ਹੈਗਾ ਉਹ ਦੋਨੋਂ ਚੀਜ਼ਾਂ ਨੈਗੇਟਿਵਲੀ ਇੰਪੈਕਟ ਹੋਗੀ। ਹਾਊਸਹੋਲਡ ਐਵਰੇਜ ਕਾਸਟ ਕੁਛ ਇਨ ਪਾਲਿਸੀਜ਼ ਦੇ ਨਾਲ ਕਹਿ ਰਹੇ ਹਨ ਕਿ ਲਗਭਗ ਐਨੂਅਲ ਤੌਰ ਤੇ $4000 ਵੱਧ ਸਕਦੀ ਹੈ। ਅੱਜ ਦੀ ਡੇਟ ਦੇ ਵਿੱਚ ਜਿੱਥੇ ਤੱਕ ਮਹਿੰਗਾਈ ਆਲਰੇਡੀ ਵਧੀ ਹੋਈ ਹੈ, ਕੈਨ ਯੂ ਅਫੋਰਡ $4000 ਮੋਰ ਪਰ ਈਅਰ ਔਨ ਹਾਊਸਹੋਲਡ ਆਈਟਮਸ? ਦੁੱਧ, ਤੇਲ, ਗੈਸ, ਇਹੋ ਜਿਹੀ ਚੀਜ਼ਾਂ ਉੱਤੇ। That's the kind of plan Donald Trump is proposing. But of course, ਅਗਰ ਤੁਸੀਂ debate ਸੁਣੋ ਜਾਂ rallies ਜਾਂ interviews, speeches ਸੁਣੋ Donald Trump ਵੱਲੋਂ, that's not what he's saying. ਉਹ ਕੁਝ ਹੋਰ ਕਹਿ ਰਿਹਾ, experts ਕੁਝ ਹੋਰ ਕਹਿ ਰਹੇ ਹਨ। ਡਿਸੀਜਨ ਤੁਹਾਡਾ ਹੈ ਕਿ ਤੁਸੀਂ ਕਿਹਨੂੰ ਮੰਨਦੇ ਹੋ, ਬਟ ਸਾਡੇ ਵੱਲੋਂ ਤਾਂ ਇਹੀ ਅਖੀਰ 'ਚ ਇੱਕ ਵਾਰੀ ਫਿਰ ਕਿਹਾ ਜਾਏਗਾ ਕਿ ਕਿਸੇ ਦੀ ਕਹੇ ਨੂੰ ਨਾ ਸੁਣੋ, ਭਾਵੇਂ ਅਸੀਂ ਵੀ ਤੁਹਾਨੂੰ ਕੁਝ ਕਹਿ ਰਹੇ ਹਾਂ। Don't just listen to me. Don't just listen to Donald Trump ਜਾਂ ਕੋਈ ਵੀ TV ਤੇ ਬਹਿ ਕੇ ਇੰਟਰਵਿਊ ਦੇ ਰਿਹਾ। ਮਾੜੀ ਜੀ ਆਪ ਦੀ ਰਿਸਰਚ ਖੁਦ ਕਰੋ। ਜਿਸ ਤਰ੍ਹਾਂ ਅਸੀਂ ਪਿਛਲੀ ਵਾਰੀ ਵੀ ਤੁਹਾਨੂੰ ਦੱਸਿਆ ਸੀ ਕਿ ਉਸ ਰਿਸਰਚ ਦਾ ਸੋਰਸ ਜ਼ਰੂਰ ਚੈੱਕ ਕਰੋ। ਤੁਸੀਂ ਕੋਈ ਆਰਟੀਕਲ ਪੜ੍ਹ ਰਹੇ ਹੋ, ਤੁਸੀਂ ਕੋਈ ਰਿਪੋਰਟ ਪੜ੍ਹੀ ਹੈ, ਉਹ ਕਿੰਨੇ ਲਿਖੀ ਹੈ, ਉਹ ਆਥਰ ਕੌਣ ਹੈ, ਉਹ ਪਬਲੀਕੇਸ਼ਨ ਜਾਂ ਪਲੇਟਫਾਰਮ ਕੀ ਚੀਜ਼ ਹੈਗੀ, ਉਹਦੇ ਬਾਰੇ ਵੀ 2 ਮਿੰਟ ਲਾ ਕੇ ਜ਼ਰੂਰ ਚੈੱਕ ਕਰੋ। ਬਿਕਾਜ਼ ਦ ਸੋਰਸ ਮੈਟਰਸ ਜਸਟ ਐਜ਼ ਮਚ ਐਜ਼ ਵਾਟਸ ਬੀਇੰਗ ਸੈਡ। ਐਨੀਵੇਜ਼, ਇਹਦੇ ਨਾਲ ਹੀ ਪ੍ਰੋਗਰਾਮ ਦੀ ਸਮਾਪਤੀ ਕਰਦੇ ਹਾਂ। ਸਾਡੇ ਲਈ, ਸਾਡੇ ਗੈਸਟ ਲਈ ਕੋਈ ਵੀ ਕੁਐਸਚਨਸ, ਕਮੈਂਟਸ, ਕੰਸਰਨ ਅੱਜ ਦੇ ਪ੍ਰੋਗਰਾਮ ਨੂੰ ਲੈ ਕੇ ਤੁਸੀਂ ਜ਼ਰੂਰ ਸਾਨੂੰ ਲਿਖ ਸਕਦੇ ਹੋ info@jusbroadcasting.com, ashmita@jusbroadcasting.com। ਹੁਣ ਸਾਨੂੰ ਵੀ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।